ਸੰਗਤ ਜੀ ਅੱਜ ਤੁਹਾਨੂੰ ਈਰਾਨ ਦਾ ਐਗਜ਼ਾਮਪਲ ਦੇ ਕੇ ਮੈਂ ਪੁੱਛਣਾ ਚਾਹੂੰਗਾ ਕਿ ਜਿਹੜੇ ਖਾਲਿਸਤਾਨ ਦੀ ਫੈਂਟਸੀ 'ਚ ਫਿਰਦੇ ਨੇ ਇੱਕ ਪਲ ਲਈ ਮੰਨ ਲੈਂਦੇ ਆ ਕਿ ਉਹ ਖਾਲਿਸਤਾਨ ਬਣ ਜਾਂਦਾ ਤੇ ਤੁਸੀਂ ਇਹੋ ਜਿਹਾ ਕੀ ਖੱਟ ਲਓਗੇ ਜੋ ਉਸ ਵੇਲੇ ਆਇਤੁੱਲਾ ਖੁਮੇਨੀ ਦਾ ਸਾਥ ਦੇ ਕੇ ਦੁਨੀਆ ਦੇ ਸਭ ਤੋਂ ਪੁਰਾਣੇ ਚੱਲਦੇ ਆ ਰਹੇ ਸ਼ਾਹੀ ਰਾਜ ਨੂੰ ਤੋੜਨ ਵਾਲੇ ਇਰਾਨੀਆਂ ਨੇ ਖੱਟ ਲਿਆ ਸੀ। ਸੰਗਤ ਜੀ 1979 'ਚ ਇਸਲਾਮੀ ਦੁਨੀਆ 'ਚ ਦੋ ਇਹੋ ਜਿਹੇ ਮੇਜਰ ਇਵੈਂਟਸ ਹੋਏ ਜਿਨ੍ਹਾਂ ਦੀ ਵਜ੍ਹਾ ਨਾਲ ਇਸਲਾਮੀ ਦੁਨੀਆ ਹਮੇਸ਼ਾ ਲਈ ਬਦਲ ਗਈ। ਇੱਕ ਤੇ ਸਾਊਦੀ ਅਰੇਬੀਆ 'ਚ ਜਿਹੜਾ ਮੱਕਾ ਤੇ ਇੱਕ ਕਮਲੇ ਮੁਸਲਮਾਨ ਬਾਬੇ ਨੇ ਤੇ ਉਹਦੇ ਸਾਥੀਆਂ ਨੇ ਅਸਲਾ ਹਥਿਆਰ ਲੈ ਕੇ ਕਬਜ਼ਾ ਕਰ ਲਿਆ ਸੀ, ਇਹ ਕਹਿ ਕੇ ਕਿ ਇਸਲਾਮੀ ਸ਼ਾਹੀ ਸਾਊਦ ਖਾਨਦਾਨ ਇਨਫ ਇਸਲਾਮੀ ਨਹੀਂ ਹੈ। ਫਿਰ ਸਾਊਦੀ ਹਕੂਮਤ ਨੇ 2 ਹਫ਼ਤੇ ਦੇ ਅੰਦਰ ਫੌਜ ਭੇਜ ਕੇ ਮੱਕਾ ਦੀ ਮਸਜਿਦ ਦੇ ਉੱਤੇ ਹਮਲਾ ਕਰਕੇ ਮਸਜਿਦ ਆਜ਼ਾਦ ਕਰਕੇ ਉਹਨਾਂ ਸਾਰਿਆਂ ਨੂੰ ਇਸ ਦੁਨੀਆ ਤੋਂ ਆਜ਼ਾਦੀ ਦੇਤੀ ਸੀ। ਕੇਸ ਕਲੋਜ਼ਡ। ਤੇ ਦੂਜਾ ਜੋ ਇਸਲਾਮਿਕ ਰੈਵੋਲੂਸ਼ਨ ਹੋਈ ਸੀ 1979 ਦੀ ਇਸਲਾਮਿਕ ਰੈਵੋਲੂਸ਼ਨ ਤੋਂ ਪਹਿਲਾਂ ਈਰਾਨ ਇੱਕ ਕਾਫੀ ਜ਼ਿਆਦਾ ਆਜ਼ਾਦ ਤੇ ਖੁਸ਼ਹਾਲ ਦੇਸ਼ ਹੁੰਦਾ ਸੀ। ਉਹਨਾਂ ਦਾ ਸ਼ਾਹਨਸ਼ਾਹ ਮੁਹੰਮਦ ਰਜ਼ਾ ਪਹਲਵੀ ਆਪਦੇ ਦੇਸ਼ ਨੂੰ ਵੈਸਟਰਨਾਈਜ਼ ਕਰ ਰਿਹਾ ਸੀ। ਉੱਥੇ ਔਰਤਾਂ ਗੋਰਿਆਂ ਵਾਲੇ ਕੱਪੜੇ ਪਾ ਕੇ ਘੁੰਮਦੀਆਂ ਸੀ, ਜੌਬ ਕਰਦੀਆਂ ਸੀ ਤੇ ਉੱਥੇ ਜਿਹੜੇ ਕਪਲ ਹੁੰਦੇ ਆ ਜੋੜੇ ਕਲੱਬਿੰਗ ਜਾਇਆ ਕਰਦੇ ਸੀ। ਤੇ ਫਿਰ ਆਇਤੁੱਲਾ ਖੁਮੇਨੀ ਜਿਹੜਾ ਕਿ ਇੱਕ ਜਿਹਾਦੀ ਮਾਨਸਿਕਤਾ ਵਾਲਾ ਮੁੱਲਾ ਸੀ, ਉਹਨੇ ਨੈਰੇਟਿਵ ਚਲਾਇਆ ਕਿ ਇਹ ਸਭ ਇਸਲਾਮ ਦੇ ਖਿਲਾਫ ਹੈ ਅਤੇ ਆਪਦੇ ਲੋਕਾਂ ਨੂੰ ਕਿਹਾ ਕਿ ਤੁਸੀਂ ਗਰੀਬ ਹੋ ਤੇ ਸ਼ਾਹ ਦੀ ਜਿਹੜੀ ਮਲਿਕਾ ਹੈ, ਕੁਈਨ ਹੈ, ਜਿਹੜੀ ਰੋਜ਼ ਦੁੱਧ ਨਾਲ ਇਸ਼ਨਾਨ ਕਰਦੀ ਹੈ, ਮਤਲਬ ਉਹੀ ਸੇਮ ਰੋਣਾ ਜਿਹੜਾ ਕਿ ਸਾਰੀ ਦੁਨੀਆ ਭਰ ਦੇ ਮਲੰਗ ਆਪਦੇ ਲੋਕਾਂ ਦੇ ਸਾਹਮਣੇ ਰੋ ਕੇ ਤੇ ਸ਼ਾਸਕ ਦੇ ਖਿਲਾਫ ਹਥਿਆਰ ਚੁਕਵਾਉਂਦੇ ਆ। ਫਿਰ ਆਇਤੁੱਲਾ ਖੁਮੇਨੀ ਦੀਆਂ ਗੱਲਾਂ 'ਚ ਆ ਕੇ ਈਰਾਨ ਦੇ ਲੋਕ ਧਾਰਮਿਕ ਜਜ਼ਬਾਤਾਂ 'ਚ ਆ ਕੇ ਸੜਕਾਂ ਤੇ ਉਤਰ ਆਏ ਸੀ। ਤੇ ਜਦ ਸ਼ਾਹ ਨੂੰ ਪਤਾ ਲੱਗਿਆ ਕਿ ਹੁਣ ਕੰਟਰੋਲ ਨਹੀਂ ਹੋਣਾ, ਗੇਮ ਓਵਰ ਆ, ਈਰਾਨ ਦਾ ਸ਼ਾਹ ਆਪਦੀ ਫੈਮਿਲੀ ਨੂੰ ਲੈ ਕੇ ਅਮਰੀਕਾ ਵੱਲ ਫਰਾਰ ਹੋ ਗਿਆ। ਇਹਨਾਂ ਦੀ ਅੱਜ ਤੱਕ ਅਮਰੀਕਾ ਨਾਲ ਨਫ਼ਰਤ ਹੈ ਕਿ ਤੁਸੀਂ ਸ਼ਾਹ ਨੂੰ ਵਾਪਸ ਈਰਾਨ ਐਕਸਟ੍ਰਾਡਾਈਟ ਕਿਉਂ ਨਹੀਂ ਕੀਤਾ ਤਾਂ ਕਿ ਅਸੀਂ ਉਹਨੂੰ ਸੂਲੀ ਟੰਗਦੇ, ਉਹਨੂੰ ਫਾਹੇ ਲਾਉਂਦੇ। ਈਰਾਨ ਦਾ ਆਖਰੀ ਸ਼ਾਹ 1980 ਦੇ ਵਿੱਚ ਪੂਰਾ ਹੋ ਗਿਆ ਸੀ। ਸੰਗਤ ਜੀ ਇਹਨਾਂ ਨੇ ਇਸਲਾਮੀ ਦੁਨੀਆ ਦੇ ਸਭ ਤੋਂ ਸੋਹਣੇ ਦੇਸ਼ ਨੂੰ ਇਸਲਾਮ ਦੇ ਨਾਂ ਤੇ ਬਰਬਾਦ ਕਰਕੇ ਰੱਖਤਾ। ਔਰਤਾਂ ਨੂੰ ਪੂਰੀ ਤਰ੍ਹਾਂ ਗਾਰਬੇਜ ਬੈਗ ਦੇ ਵਾਂਗ ਢੱਕਤਾ। ਮੋਰੈਲਿਟੀ ਮਤਲਬ ਕਿ ਸਿਧਾਂਤਕ ਪੁਲਿਸ ਬਣਾਈ ਗਈ ਜਿਹੜੀ ਔਰਤ ਦੇ ਵਾਲ ਥੋੜੇ ਜਿਹੇ ਨੰਗੇ ਰਹਿ ਜਾਣ ਤੇ ਟੌਰਚਰ ਕਰ ਕਰਕੇ ਮਾਰ ਦਿੰਦੀ ਹੈ। ਇਹਦਾ ਐਗਜ਼ਾਮਪਲ ਹੈ 2022 ਦੇ ਵਿੱਚ ਹੋਇਆ ਜੀਨਾ ਮਾਸ਼ਾ ਅਮੀਨੀ ਦਾ ਕਤਲ। ਸ਼ਾਹ ਦੇ ਵਫਾਦਾਰ ਬਸ਼ਿੰਦੇ ਜਿਨ੍ਹਾਂ ਨੂੰ ਆਪਦੇ ਫਾਰਸੀ ਇਰਾਨੀ ਵਿਰਸੇ ਤੇ ਮਾਣ ਹੈ, ਉਹਨਾਂ ਨੂੰ ਆਪਦੇ ਸਾਇਰਸ ਦਾ ਗ੍ਰੇਟ ਤੇ ਦਰਾਇਸ ਦਾ ਗ੍ਰੇਟ ਦੇ ਰਾਜ ਤੇ ਮਾਣ ਹੈ। ਉਹ 1979 ਤੋਂ ਹੀ ਵਾਪਸ ਤਖਤਾ ਪਲਟਣ ਨੂੰ ਫਿਰਦੇ ਨੇ ਅਤੇ ਸ਼ਾਹ ਦੇ ਮੁੰਡੇ ਕ੍ਰਾਊਨ ਪ੍ਰਿੰਸ ਰਜ਼ਾ ਪਹਲਵੀ ਨੂੰ ਫਿਰ ਤੋਂ ਈਰਾਨ ਦਾ ਸ਼ਾਹ ਬਣਾਉਣਾ ਚਾਹੁੰਦੇ ਨੇ। ਸੰਗਤ ਜੀ ਇਹ ਉਹੀ ਈਰਾਨ ਹੈ ਜਿਨੇ ਸਲੇਵਰੀ ਦੇ ਦੌਰ 'ਚ ਆਪਦਾ ਪੂਰਾ ਐਮਪਾਇਰ ਜਿਹੜਾ ਕਿ ਗ੍ਰੀਸ ਤੱਕ ਰਾਜ ਕਰਦੇ ਸੀਗੇ, ਪੇਡ ਲੇਬਰ ਯਾਨੀ ਕਿ ਤਨਖਾਹਾਂ ਦੇ ਕੇ ਬਣਾਇਆ ਸੀ। ਇਸਲਾਮ ਆਉਣ ਤੋਂ ਪਹਿਲਾਂ ਇਰਾਨੀਆਂ ਦੇ ਬਜ਼ੁਰਗਾਂ ਦੇ ਪੁਰਾਣੇ ਜ਼ੋਰੋਐਸਟਰੀਅਨ ਧਰਮ 'ਚ ਸਲੇਵਰੀ ਬੈਨ ਹੈ, ਉਵੇਂ ਹੀ ਜਿਵੇਂ ਕਿ ਆਪਣੀ ਸਿੱਖੀ ਤੇ ਸਨਾਤਨ 'ਚ ਸਲੇਵਰੀ ਬੈਨ ਹੈ। ਸੋ ਇਹਨਾਂ ਨੇ ਕਦੇ ਵੀ ਸਲੇਵ ਲੇਬਰ ਨਹੀਂ ਸੀ ਯੂਜ਼ ਕੀਤਾ। ਤੇ ਫਿਰ ਸਨ 630 'ਚ ਮੱਕਾ 'ਚੋਂ ਉੱਠੇ ਜਿਹਾਦੀ ਅਰਬੀ ਮੁਸਲਮਾਨਾਂ ਨੇ ਇਹਨਾਂ ਦੇ ਉੱਤੇ ਕਬਜ਼ਾ ਕਰ ਲਿਆ ਤੇ ਇਹਨਾਂ ਨੂੰ ਇਸਲਾਮ 'ਚ ਕਨਵਰਟ ਕਰਤਾ। ਸੰਗਤ ਜੀ ਇਹ ਕਨਵਰਟ ਤੇ ਹੋ ਗਏ, ਪਰ ਇਹ ਬਹੁਤ ਹੀ ਮਾਣ ਵਾਲੀ ਕੌਮ ਹੈ ਤੇ ਇਹਨਾਂ ਨੇ ਆਪਦੇ ਅੰਦਰ ਗੁੱਸਾ ਰੱਖਿਆ ਜੋ ਅਰਬੀਆਂ ਨੇ ਇਹਨਾਂ ਤੇ ਕੀਤਾ ਤੇ ਇਹਨਾਂ ਨੂੰ ਕਨਵਰਟ ਕੀਤਾ। ਠੀਕ ਉਸ ਤਰੀਕੇ ਨਾਲ ਜਿਵੇਂ ਅੱਜ ਵੀ ਪਾਕਿਸਤਾਨ 1971 ਚ ਜਿਹੜੀਆਂ ਭਾਰਤ ਨੇ ਇਹਨਾਂ ਦੀਆਂ 93,000 ਪਤਲੂਨਾਂ ਉਤਾਰੀਆਂ ਸੀ, ਉਹਦਾ ਗੁੱਸਾ ਦਿਲ 'ਚ ਰੱਖ ਕੇ ਬੈਠਾ। ਫਿਰ ਸਾਲ 1501 ਤੋਂ ਲੈ ਕੇ 1524 ਚ ਸਫਾਵਿਦ ਡਿਨੈਸਟੀ ਦੇ ਪਹਿਲੇ ਸ਼ਾਹ ਇਸਮਾਇਲ ਦੇ ਰਾਜ 'ਚ ਉਹਨਾਂ ਨੇ ਸ਼ੀਆ ਇਸਲਾਮ ਕਬੂਲਿਆ ਤੇ ਆਪਦੀ ਹੀ ਆਵਾਮ ਨੂੰ ਜ਼ੁਲਮ ਕਰਕੇ ਉਹਨੇ ਸੁੰਨੀ ਤੋਂ ਸ਼ੀਆ ਮੁਸਲਮਾਨ ਕੀਤਾ। ਸਿਰਫ ਕਿ ਉਹ ਸੁੰਨੀ ਅਰਬੀਆਂ ਨੂੰ ਅੱਖਾਂ ਦਿਖਾਉਣਾ ਚਾਹੁੰਦੇ ਸੀ ਕਿ ਸਾਨੂੰ ਮੁਸਲਮਾਨ ਤੇ ਤੁਸੀਂ ਬਣਾ ਲਿਆ ਸੀਗਾ ਸਾਲ 640 ਚ, ਪਰ ਅਸੀਂ ਸ਼ੀਆ ਮੁਸਲਮਾਨ ਆ ਤਾਂ ਕਿ ਤੁਹਾਡੇ ਤੋਂ ਅਲੱਗ ਹੋ ਸਕੀਏ। ਹੁਣ ਈਰਾਨ ਦੀ ਆਵਾਮ ਬਹੁਤ ਵੱਡੀ ਤਾਦਾਦ 'ਚ ਇਸਲਾਮ ਛੱਡ ਚੁੱਕੀ ਹੈ। ਉਹ ਇਸਲਾਮ ਅਤੇ 1979 ਦੇ ਵਿੱਚ ਇਸਲਾਮ ਦੇ ਨਾਮ ਤੇ ਬਣਾਏ ਗਏ ਈਰਾਨ ਤੋਂ ਤੰਗ ਆ ਚੁੱਕੇ ਨੇ ਤੇ ਉਹ ਵਾਪਸ ਸ਼ਾਹ ਦਾ ਰਾਜ ਚਾਹੁੰਦੇ ਨੇ ਤਾਂ ਕਿ ਉਹ ਉਹਨਾਂ ਨੂੰ ਫਿਰ ਤੋਂ ਆਜ਼ਾਦੀ ਦੇ ਸਕੇ। ਮੈਂ ਸਾਰੀ ਸਿੱਖ ਸੰਗਤ ਨੂੰ ਪੁੱਛਣਾ ਚਾਹੁੰਦਾ ਕਿ ਇਹਨਾਂ ਖਾਲਿਸਤਾਨੀਆਂ ਤੋਂ ਪੁੱਛਣ ਕਿ ਈਰਾਨ ਅਤੇ ਪਾਕਿਸਤਾਨ ਦੋਨਾਂ ਨੇ ਇਸਲਾਮੀ ਜਮਹੂਰੀਅਤ ਬਣਾ ਕੇ ਇਹੋ ਜਿਹਾ ਕੀ ਖੱਟ ਲਿਆ ਜੋ ਕਿ ਇਹ ਖਾਲਿਸਤਾਨੀ ਖੱਟ ਲੈਣ। ਇਹਨਾਂ ਸਿੱਖ ਸਰੂਪ 'ਚ ਫਿਰਦੇ ਖਾਲਿਸਤਾਨੀ ਜਿਹਾਦੀਆਂ ਨੇ ਵੀ ਉਹੋ ਹੀ ਸਭ ਕੁਝ ਕਰਨਾ ਹੈ ਜੋ ਈਰਾਨ ਨੇ ਕੀਤਾ ਆਪਦੀ ਆਵਾਮ ਤੇ। ਇਹ ਭਾਰਤ ਦੇ ਵਿੱਚ ਹੋ ਕੇ ਲੋਕਾਂ ਨੂੰ ਬੇਅਦਬੀ ਅਤੇ ਅਸ਼ਲੀਲਤਾ ਦੇ ਨਾਮ ਤੇ ਮਾਰੀ ਜਾਂਦੇ ਆ। ਜਦ ਇਹਨਾਂ ਦਾ ਗੁੰਡਾ ਰਾਜ ਹੀ ਆ ਗਿਆ ਉਦੋਂ ਤੁਸੀਂ ਰਹਿ ਲਓਗੇ ਇਹਨਾਂ ਦੇ ਥੱਲੇ। ਸੰਗਤ ਜੀ ਭਾਰਤ ਪਰਫੈਕਟ ਨਹੀਂ ਹੈ। ਭਾਰਤ ਦਾ ਇੱਕ ਨਹੀਂ 100 ਨਹੀਂ 1000 ਮਸਲਾ ਹੈ, ਪਰ ਸੰਗਤ ਜੀ ਭਾਰਤ ਆਪਦੇ ਖਿੱਤੇ ਦੇ ਵਿੱਚ ਇੱਕ ਵਾਹਿਦ ਦੇਸ਼ ਹੈ ਜਿੱਥੇ ਹਰ ਧਰਮ ਦਾ ਬੰਦਾ ਆਜ਼ਾਦ ਹੈ ਤੇ ਉਹ ਲਲਕਾਰੇ ਮਾਰ ਸਕਦਾ ਹੈ ਮੈਜੋਰਿਟੀ ਨੂੰ। ਇਸ ਕਰਕੇ ਨਹੀਂ ਕਿ ਮੈਜੋਰਿਟੀ ਡਰਪੋਕ ਹੈ, ਇਸ ਕਰਕੇ ਕਿਉਂਕਿ ਮੈਜੋਰਿਟੀ ਤੇ ਉਹਨਾਂ ਦੇ ਕਾਨੂੰਨ ਅਲਾਉ ਕਰਦੇ। ਭਾਰਤ ਨੂੰ ਛੱਡ ਕੇ ਦੱਸੋ ਮੈਨੂੰ ਕਿ ਸਿੱਖੋ ਤੁਸੀਂ ਕਿੱਥੇ ਆਜ਼ਾਦ ਹੋ।
ਜਿੰਨਾ ਕੁਝ ਤੁਸੀਂ ਭਾਰਤ ਦੇ ਵਿੱਚ ਰਹਿ ਕੇ ਕਰਦੇ ਹੋ, ਕੀ ਤੁਸੀਂ ਉਹ ਪਾਕਿਸਤਾਨ, ਅਫਗਾਨਿਸਤਾਨ, ਬੰਗਲਾਦੇਸ਼, ਚਾਈਨਾ, ਨੇਪਾਲ ਵਗੈਰਾ 'ਚ ਕਰ ਸਕਦੇ ਹੋ? ਸੰਗਤ ਜੀ, ਅੱਜ ਦਾ ਅਮਰੀਕਾ 250 ਸਾਲ ਪੁਰਾਣਾ ਹੈ। ਕੀ ਉੱਥੇ ਕਰਪਸ਼ਨ ਤੇ ਗੁਰਬਤ ਨਹੀਂ ਹੈ? ਹੋਮਲੈਸਨੈਸ ਨਹੀਂ ਹੈ? ਭਾਰਤ ਨੂੰ ਆਜ਼ਾਦ ਹੋਏ 80 ਸਾਲ ਵੀ ਨਹੀਂ ਹੋਏ ਤੇ ਜਿਹੜੇ ਸਾਡੇ ਦੇਸ਼ 'ਚ ਹੀ ਸਾਨੂੰ ਡੌਗਸ ਐਂਡ ਇੰਡੀਅਨਸ ਨਾਟ ਅਲਾਉਡ ਦੇ ਸਾਈਨ ਬੋਰਡ ਲਾ ਕੇ ਜਲੀਲ ਕਰਦੇ ਸੀ, 80 ਸਾਲ ਦੇ ਅੰਦਰ ਹੀ ਉਹਨਾਂ ਨੂੰ ਇਕਨੋਮੀ ਤੇ ਮਿਲਟਰੀ ਦੋਨਾਂ 'ਚ ਪਿੱਛੇ ਛੱਡ ਕੇ ਅੱਜ ਉਹਨਾਂ ਨੂੰ ਅੱਖ ਦਿਖਾ ਰਿਹਾ ਹੈ, ਆਪਦੀਆਂ ਮੁੱਛਾਂ ਨੂੰ ਵੱਟ ਚੜਾ ਰਿਹਾ ਹੈ। ਜਦ ਯੂਰਪ ਦੇ ਲੋਕ ਆਪਦੇ ਚਿਹਰੇ ਤੇ ਚਿੱਟੇ ਨੀਲੇ ਰੰਗ ਕਰਕੇ ਜੰਗਲਾਂ 'ਚ ਰਹਿੰਦੇ ਸੀ, ਸਾਡੇ ਇੱਥੇ ਯੂਨੀਵਰਸਿਟੀਆਂ ਬਣ ਚੁੱਕੀਆਂ ਸਨ। ਆਪਦੇ ਭਾਰਤ ਦੇ DNA ਦੇ ਉੱਤੇ ਮਾਣ ਕਰੋ ਤੇ ਇਹਨਾਂ ਪੰਥ, ਪੰਜਾਬ ਤੇ ਦੇਸ਼ ਦੇ ਭਗੌੜੇ ਗੱਦਾਰਾਂ ਦੀਆਂ ਜੇਬਾਂ ਤੇ ਇਹਨਾਂ ਦੇ ਗੋਲਕ ਭਰਨੇ ਬੰਦ ਕਰੋ। ਆਪਦੀ ਨਸਲ ਇਹਨਾਂ ਤੋਂ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।